अमृतसर च होया तीजा धमाका, एसजीपीसी प्रधान ने दिता बयान, घटना नूं दस्या वड्डी साजिश। अमृतसर दे विच अज श्री दरबार साहिब दे नेड़े गुरु रामदास सरां दे पिछे तीजा धमाका होण दी खबर सामने आई है। दस्या जांदा है कि एसजीपीसी दे वल्लों तुरंत सीसीटीवी कैमरे खंगाले गए अते दोषियां तक पहुंचण दी कोशिश कीती गई। अजिहे दे विच इक सीसीटीवी फुटेज भी सामने आई है जिस दे विच दो नौजवान आउंदे होए विखाई दे रहे ने ते इह वी कहा जांदा है इस दे विचों इक नौजवान इस धमाके दे विच शामिल सी। दूजे पासे एसजीपीसी कमेटी दे प्रधान हरजिंदर सिंह धामी दे वल्लों प्रेस कॉन्फ्रेंस कीती गई अते उन्हां ने इस घटना नूं वड्डी साजिश करार दित्ता है। प्रेस कॉन्फ्रेंस करके उन्हें इस घटना संबंधी की कहा तो हनु सुनोने आ। पिछले कुछ दिनों तो लगातार एक घटना वापर रही है। पहला सारागढ़ी सरां दे कोल एक धमाका होया, उस तो बाद फिर दूए दिन एक धमाका फिर होया जिहदे बारे तफतीश जड़ी डूंघाई च करनी बनती सी। मैं उदन भी कहा सी कि इनू लाइटली नहीं लेना चाहिए, इनू सीरियसली लैके इस गल नू डूंघाई तक जाया जावे कि इन्हां दे पिछे जिहड़ा आ इह कीड़ी शक्ति आ जिहड़ी गलियारे दे विच साडी स्ट्रीट दे विच जिहड़ी इहो जी उह इंडीकेशनां दे रहे आ। पर मैं कह सकदा ये सरकार दी टोटल फेलियर आ। जे इनू डंगाई दे नाल इहदी जांच कर ली जांदी ते शायद आ जिहड़ी रात घटना वापरी आ इह घटना ना वापरदी। ते मैनू इक होर भी भावना लगदी आ कि पिछे कुछ समां इहो जिहा चलिया, उह सुख शांती नाल समां सारा जिहड़ा बतीत हो गया, ये मेरा ख्याल वो एपीसोड तो बाद दूआ एपीसोड शुरू हो गया। मैं रूल आउट नहीं करता ये पिछे केड़ियां शक्तियां आ, मैं हाले उन्हां बारे कोई क्योंकि अननोन ही हुंदे आ जिहड़े इहो जिहियां घिनौणियां हरकतां करदे आ गुरु घरां नाल संबंधित। पर मैं ये महसूस करदा वी इहदे पिछे कोई साजिश बहुत डूंघी आ जिहड़ी साजिश किसी वल नूं इशारा कर रही आ कि हालातां नूं किवें मुड़ गंधले करना। सो ये जिहड़ी रात घटना वापरी आ बहुत निंदण योग ने, बहुत दुखदाई आ। पर कुछ ताकतां जिहड़ियां वह इस धार्मिक भावना नाल भी खिलवाड़ कर जांदियां अपनियां पोलिटिकल एंड्स की पूर्ति लई। पर मैं कहना चाहुंदा कि गुरु धारिया इत्थे जिहड़ा चढ़ के आया वह गुरु साहब जी ने उहदा आप ही जिद्दां भी इतिहास गवाह आ उत्तर दिता। तो जो कोई दुखी हिरदे ना आके इस दर ते आके अरदास करदा सतगुरु जी उहदी दर दे उत्ते अरदास प्रवान भी करदे आ। इह नमाणियां दा घर आ, निताणियां दा घर आ। सो अज रात इह तकरीबन 12:09 की घटना आ और उस घटना दे विच जिस वेले इह इधरले पासे धमाका होया ਸਾਡੇ ਜਿਹੜੇ ਮੁੰਡੇ ਸੀਸੀ ਫੁਟੇਜ ਵਾਲੇ ਜਿਹੜੇ ਉੱਥੇ ਕੈਮਰਿਆਂ 'ਤੇ ਬੈਠੇ ਆ ਉਹਨਾਂ ਨੇ ਇਹ ਸਾਰਾ ਦੇਖ ਕੇ ਆਪਣੀ ਜਿਹੜੀ ਟੀਮ ਸੀ ਉਹ ਸਾਰੀ ਨਠਾਈ। ਪਿਛਲੇ ਪਾਸੇ ਪਹਿਲਾਂ ਉਹਨੇ ਅੰਦਰ ਆ ਕੇ ਦੇਖਿਆ ਵੀ ਜਿਸ ਬਾਥਰੂਮ ਦੇ ਵਿੱਚ ਕਿਉਂਕਿ ਸੀਸੀਟੀ ਕੈਮਰੇ ਲੱਗੇ ਆ ਉਹ ਬਾਥਰੂਮ ਸੁੱਕਾ ਸੀ। ਉਹ ਤੋਂ ਬਾਅਦ ਬਾਹਰਲੇ ਪਾਸੇ ਜਾ ਕੇ ਦੇਖਿਆ ਧੂੰਆਂ ਸੀਗਾ। ਮੇਨ ਬਾਈਲ ਪੁਲਿਸ ਵੀ ਉੱਧਰੋਂ ਬਾਹਰਲੇ ਪਾਸੇ ਆ ਗਈ, ਉਹਨੇ ਵੀ ਆ ਕੇ ਸਾਰੀ ਜਿੰਨੀ ਵੀ ਪੁੱਛ ਪੜਤਾਲ। ਅਤੇ ਉਹ ਤੋਂ ਇਲਾਵਾ ਜਿਹੜੇ ਸਾਡੀ ਟੀਮ ਗਈ ਸੀ ਉਹਨਾਂ ਨੂੰ ਉੱਥੋਂ ਕੁਛ ਟੁਕੜੇ ਕਾਗਜ਼ਾਂ ਦੇ ਜਿਹੜੇ ਉਹ ਮਿਲੇ, ਉਹ ਕਾਗਜ਼ ਦੇ ਟੁਕੜੇ ਜਿਹੜੇ ਸੀ ਉਹ ਪੁਲਿਸ ਦੇ ਸਪੁਰਦ ਕਰ ਦਿੱਤੇ। ਬਾਅਦ ਦੇ ਵਿੱਚ ਦੌੜ ਭੱਜ ਕਰਦਿਆਂ ਅਤੇ ਜਿਹੜੀ ਸਾਡੇ ਉੱਥੇ ਕੈਮਰਿਆਂ ਦੇ ਉੱਤੇ ਇੰਚਾਰਜ ਲੱਗਾ ਆ ਉਹਨੇ ਬੱਚੇ ਨੇ ਮਿਹਨਤ ਕਰਕੇ ਉਸ ਘਟਨਾ ਦੇ ਸਮੇਂ ਦੀ ਸਾਰੀ ਵੀਡੀਓ ਜਿਹਲੇ ਕੱਢੀ ਅਤੇ ਸਾਡੇ ਕੋਲ ਇੱਕ ਬੰਦਾ ਜਿਹੜਾ ਉਹ ਲੋਕੇਟ ਹੋ ਗਿਆ ਔਰ ਉਹਨੇ ਉਹਦੇ ਤਹਿਤ ਹੀ ਸਾਡੇ ਮੈਨੇਜਰ ਸਾਹਿਬਾਨਾਂ ਨੂੰ ਅਤੇ ਜਿਹੜਾ ਸਾਡਾ ਸੁਰੱਖਿਆ ਦਸਤਾ ਉੱਥੇ ਮੌਜੂਦ ਆ ਉਹ ਸੁਰੱਖਿਆ ਦਸਤੇ ਨੂੰ ਤੁਰੰਤ ਹਰਕਤ 'ਚ ਲਿਆਂਦਾ ਕਿਉਂਕਿ ਉਹਦੀ ਜਿਹੜੀ ਆਈਡੈਂਟੀਫਿਕੇਸ਼ਨ ਸੀ ਕੈਮਰਿਆਂ ਦੇ ਵਿੱਚ ਆ ਚੁੱਕੀ ਸੀ।
ਉਹ ਇਹ ਕਾਂਡ ਤੋਂ ਬਾਅਦ ਜਾ ਕੇ ਸੌਂ ਗਿਆ, ਬਾਹਰ ਬਰਾਂਡੇ 'ਚ ਸੁੱਤਾ ਸੀ। ਅਤੇ ਸਾਡੇ ਫਿਰ ਉਹ ਸੁਰੱਖਿਆ ਦਸਤੇ ਤੁਰੰਤ ਜਿਹੜੇ ਆ ਹਰਕਤ ਵਿੱਚ ਆਏ, ਔਰ ਉਹ ਬੰਦਾ ਜਿਹੜਾ ਸੀ ਉਹ ਲੋਕੇਟ ਹੋ ਗਿਆ, ਉਹ ਬੰਦਾ ਐਪਰੀਹੈਂਡ ਕੀਤਾ। ਅਤੇ ਮੀਨਵਾਈਲ ਜਿਹੜੀ ਪੁਲਿਸ ਆ ਉਹ ਵੀ ਆ ਗਈ ਸੀ। ਹੁਣ ਉਹਦੇ ਨਾਲ ਉਸ ਬੰਦੇ ਦੀ ਪੁੱਛਗਿੱਛ ਤੋਂ ਬਾਅਦ ਕੋਈ ਇੱਕ ਜੋੜਾ ਹੋਰ ਨਾਲ ਸੀ ਉਹਨਾਂ ਦਾ, ਉਹ ਵੀ ਪੁਲਿਸ ਨੇ ਐਪਰੀਹੈਂਡ ਕਰਕੇ ਲੈ ਗਿਆ ਨਾਲ। ਉਹ ਬਾਕੀ ਦੀ ਤਫਤੀਸ਼ ਪੁਲਿਸ ਨੇ ਕਰਨੀ ਆ, ਪਰ ਸਰਕਾਰ ਦੀ ਨਲੈਕੀ ਅਤੇ ਨਾਕਾਮੀ ਆ ਕਿ ਜੇ ਪਹਿਲਾਂ ਦੋ ਇੰਸੀਡੈਂਟਾਂ ਨੂੰ ਡੰਗਾਈ ਦੇ ਨਾਲ ਬਚਿਆ ਜਾਂਦਾ ਤਾਂ ਆਹ ਤੀਜੀ ਘਟਨਾ ਨਹੀਂ ਸੀ ਹੋਣੀ। ਇੱਥੇ ਮਾਹੌਲ ਬਿਲਕੁਲ ਠੀਕ ਠਾਕ ਆ। ਇਹ ਜਿਹੜੇ ਸਾਡੇ ਕੈਮਰਿਆਂ ਵਾਲੇ ਬੱਚੇ, ਇਹਨਾਂ ਨੂੰ ਮੈਂ ਜਿੱਥੇ ਇਹਨਾਂ ਦੀ ਪਿੱਠ ਵੀ ਥਰਪੜਾਉਂਦਾ ਔਰ ਇਹਨਾਂ ਨੂੰ ਹੋਰ ਵੀ ਕਰਦਾ, ਆਹ ਹੁਣ ਅਸੀਂ ਬੈਠ ਕੇ ਮੀਟਿੰਗਾਂ ਵੀ ਕਰਾਂਗੇ ਵੀ ਫਰਦਰ ਇਹਦੇ ਵਿੱਚ ਕੋਈ ਸਕੈਨਰ ਵਗੈਰਾ ਜੋ ਝੋਲੇ ਲੈ ਕੇ ਆਉਂਦੇ ਕੀ ਕਰਨਾ, ਕਿਉਂਕਿ ਹੁਣ ਤੁਰੰਤ ਸਾਨੂੰ ਲੋੜ ਪੈ ਗਈ ਆ ਵੀ ਇੱਦਾਂ ਦੀ ਘਟਨਾ ਕੋਈ ਹੋਰ ਨਾ ਵਾਪਰ ਜਾਏ। ਪਰ ਮੈਂ ਸਮਝਦਾ ਵੀ ਇਹ ਗੁਰੂ ਦਰ ਦੇ ਉੱਤੇ ਹੀ ਆ ਕੇ ਕਿਉਂ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਕੀਤੀਆਂ ਜਾਂਦੀਆਂ, ਇਹ ਸਾਜਿਸ਼ ਜਿਹੜੀ ਆ ਇਹ ਜ਼ਰੂਰ ਜਿਹੜੀ ਆ ਇਹ ਨੰਗੀ ਹੋਣੀ ਚਾਹੀਦੀ ਆ। ਇਹੋ ਮੇਰੀ ਸਰਕਾਰ ਤੋਂ ਮੰਗ ਆ। ਹੁਣ ਅਸੀਂ ਇਹ ਯਤਨ ਕੀਤਾ ਵੀ ਇਹ ਇੱਥੇ ਸਾਰਿਆਂ 'ਤੇ ਕੈਮਰੇ ਵੱਧ ਤੋਂ ਵੱਧ ਲਾਈਏ, ਪਾਰਕਿੰਗ ਤੋਂ ਸ਼ੁਰੂ ਕਰਕੇ ਆ ਚੌਗਿਰਦੇ ਦੇ ਦੁਆਲੇ ਵੀ। ਉਮਰ ਜਿੱਦਾਂ 35 ਕੁ, ਇੱਕ ਤਾਂ 35 ਕੁ ਸਾਲ ਦਾ, ਦੂਆ ਇੱਕ ਕੋਈ ਹੋਰ ਨਵਾਂ ਵਿਆਹ ਜੋੜਾ ਆ। ਦੇਖੋ ਮੈਂ ਤਾਂ ਇਹ ਸਮਝਦਾ ਵੀ ਪਿਛਲੇ ਮਾਰਚ ਤੋਂ ਇੱਕ ਕਾਰਜ ਸ਼ੁਰੂ ਹੋਇਆ ਸੀ, ਉਹ ਕਾਰਜ ਦੇ ਵਿੱਚ ਨਿਰਾਸ਼ਾ ਹੀ ਸਰਕਾਰ ਦੇ ਪੱਲੇ ਪਈ, ਏਜੰਸੀਆਂ ਦੇ ਪੱਲੇ ਨਿਰਾਸ਼ਾ ਹੀ ਪਈ, ਓੜਕ ਸੱਚ ਜਿਹੜਾ ਪ੍ਰਗਟ ਹੋ ਗਿਆ। ਅਤੇ ਮੈਂ ਸਮਝਦਾ ਇਹ ਪਤਾ ਨਹੀਂ ਫੇਜ਼ 2 ਹੁਣ ਸ਼ੁਰੂ ਕੀਤਾ ਵੀ ਇਹ ਇਵੇਂ ਦਾ ਕਰਕੇ, ਪਰ ਇੱਕ ਬੜੀ ਮੈਂ ਸਮਝਦਾ ਸਾਡੇ ਲਈ ਇੱਕ ਘਟਨਾ ਹਿਰਦੇ ਬਾਚ ਕਿਆ ਵੀ ਦਰਬਾਰ ਸਾਹਿਬ ਵੱਲ ਨੂੰ ਹੀ ਆ ਕੇ ਜਿਹੜੇ ਆ ਕੋਈ ਕਾਰਜ ਜਿਹੜੇ ਸ਼ੁਰੂ ਕੀਤੇ ਜਾਂਦੇ ਆ, ਇਹ ਸਰਕਾਰਾਂ ਹੁਣ ਡਗਾਈ ਦੇ ਨਾਲ ਲੱਭਣ। ਅਸੀਂ ਵੀ ਲੱਗੇ ਹਾਂ, ਅਸੀਂ ਵੀ ਹੁਣ ਘੱਟ ਨਹੀਂ ਗੁਜ਼ਾਰਨੇ। ਅਸੀਂ ਆਪਣੇ ਤੌਰ 'ਤੇ ਕਿਉਂਕਿ ਅੰਦਰਲਾ ਸਾਡਾ ਨੈੱਟਵਰਕ ਜਿਹੜਾ CCTV ਫੁਟੇਜ ਦਾ ਬਹੁਤ ਮਤਲਬ ਜ਼ਬਰਦਸਤ ਆ, ਹੁਣ ਅਸੀਂ ਤੁਰੰਤ ਲਾ ਕੇ ਸਕੈਨਰ ਸਾਰਿਆਂ ਦੀਆਂ, ਕਿਉਂਕਿ ਅਸੀਂ ਕਈ ਵਾਰੀ ਅਸੀਂ ਸ਼ਰਧਾਲੂਆਂ ਦੀ ਸ਼ਰਧਾ ਵੀ ਨਹੀਂ ਭੰਗ ਕਰਨੀ ਚਾਹੁੰਦੇ। ਜ਼ਿਕਰਯੋਗ ਹੈ ਕਿ ਪਿਛਲੇ 6 ਦਿਨਾਂ ਦੇ ਵਿੱਚ ਇਹ ਤੀਜਾ ਧਮਾਕਾ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਨੇ ਇਸ ਮਾਮਲੇ ਨੂੰ ਵੀ ਸੁਲਝਾ ਲਿਆ ਹੈ। ਇਸ ਮਾਮਲੇ ਦੇ ਵਿੱਚ ਹੁਣ ਤੱਕ 5 ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ ਹੈ। ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ, ਚੜ੍ਹਦੀ ਕਲਾ, ਟਾਈਮ TV।